सलाम अलैकुम जी। वालेकुम साहब खैर। मैनू तेरे वेखने दा चा सवलवे हुण कर आशम पै कि मौतां भी पै जाना तुहानू ਸ਼ਾਮਾਂ ਹੀ ਤੁਹਾਡੀਆਂ ਨਹੀਂ ਪਈਆਂ ਅੱਜ ਤੱਕ। ਨਵਨ ਇੱਕ ਗੱਲ ਦੱਸ। ਓਏ ਈਦ ਗਈ ਖਾਨ ਸਾਹਿਬ, ਈਦ ਤੋਂ ਬਾਅਦ ਪਹਿਲਾ ਪ੍ਰੋਗਰਾਮ ਹੈ, ਜ਼ਰਾ ਈਦ ਦੇ ਹਵਾਲੇ ਨਾਲ ਕੋਈ ਗੱਲ ਕਰ ਲਾ। ਕੱਖ ਨਹੀਂ ਤੂੰ ਕਰਦਾ, ਕੋਈ ਤੈਨੂੰ ਪ੍ਰੋਗਰਾਮ ਨਹੀਂ ਆਉਂਦਾ, ਵਾਜਾ ਤੈਨੂੰ ਸਹੀ ਨਹੀਂ ਵਜਾਉਣਾ ਆਉਂਦਾ। ਆਇਆ ਸੀ ਪ੍ਰੋਗਰਾਮ? ਕਿੱਥੇ ਆਇਆ ਸੀ ਪ੍ਰੋਗਰਾਮ ਤੈਨੂੰ? ਇੱਥੇ ਬਾਹਰ ਆਇਆ ਸੀ, ਮੈਂ ਵਿਖੀ ਬੈਠਾ। ਤੂੰ ਬਾਹਰ ਹੀ ਤੈਨੂੰ ਕਰਤਾ ਕਿਤੇ? ਜੇਕਰ ਜਾਨੀ ਖਾਨ ਤੇਰੀ ਵਜ੍ਹਾ ਤੋਂ ਪ੍ਰੋਗਰਾਮ ਮਿਸ ਹੁੰਦੇ ਆ। ਇਹ ਪ੍ਰੋਗਰਾਮ ਜਦੋਂ ਆਵੇ ਨਾ, ਮੈਂ ਅੰਦਰ ਜਗ੍ਹਾ ਬਣਾਈ ਆ, ਉੱਥੇ ਕਰਨਾ ਪ੍ਰੋਗਰਾਮ, ਇੱਥੇ ਗੰਦ ਨਹੀਂ ਪਾਉਣਾ। ਜਾਨੀ ਖਾਂ ਮੈਨੂੰ ਨਾ ਇੱਕ ਗੱਲ ਨਹੀਂ ਭੁੱਲਦੀ, ਤੂੰ ਈਦ 'ਤੇ ਵੀ ਉਹਨਾਂ ਲੋਕਾਂ ਦੇ ਮਿਊਜ਼ੀਸ਼ੀਅਨ ਬਿਠਾ ਕੇ ਕੀ ਕਰ ਲਿਆ? ਮੇਰੇ ਨਾਲੋਂ ਚੰਗਾ ਗਾਉਣਾ ਹੁੰਦਾ ਸੀ ਉਹਨਾਂ। ਤੈਨੂੰ ਪਤਾ ਕਿੰਨਾ ਅੱਛਾ ਗਾਇਆ? ਕਿੱਛਾ ਅੱਛਾ ਗਾਇਆ। ਬਾਅਦ 'ਚ ਵਾਇਲਨ ਵਾਲੇ ਭਾਜੀ ਨੇ ਕਿੱਡਾ ਅੱਛਾ ਵਾਇਲਨ ਵਜਾਇਆ ਸੀ ਈਦ 'ਤੇ। ਉਹਨੇ ਵਾਇਲੇਸ਼ਨ ਵੀ ਤਾਂ ਕੀਤੀ ਸੀ ਨਾ। ਤੂੰ ਕੀ ਕਰਦਾ? ਹਾਏ ਵੱਡੇ ਲੋਕ ਜੋ ਹੋਏ ਸੀ। ਇੱਕੋ ਹੀ ਤੈਨੂੰ ਕਾਰਡ ਆਉਂਦਾ ਵਾ, ਉਹ ਵੀ ਕਿਸੇ ਨੇ ਦੱਸਿਆ ਤੈਨੂੰ, ਉੱਥੇ ਹੀ ਉਂਗਲ ਰੱਖ ਕੇ ਦੁਨੀਆ ਦਾ ਹਰ ਗਾਣਾ ਉੱਥੋਂ ਹੀ ਕੱਢੀ ਜਾਂਦਾ ਤੂੰ। ਉਹ ਮੇਰਾ ਕੰਮ ਤਾਂ ਫਿਰ ਸੱਤਾਂ ਸੁਰਾਂ ਦਾ, ਤੇਰੇ ਤਿੰਨ ਸੁਰਾਂ ਤੋਂ ਗਾਂ ਸ਼ਾਇਆ ਹੀ ਕੋਈ ਨਹੀਂ। ਦੁੱਧ ਪੱਤੀ ਪਾਣੀ ਫਿਟੇ ਖੱਲਾ ਜਾਂ ਦਫਾਈਆ ਤੂੰ ਵੀ ਲੈ। ਚੈਨਕ ਕਾਪਰ ਰਸ, ਉਹ ਬਿਸਕੁਟ ਕਿੱਥੇ ਗਏ? ਬਿਸਕੁਟ ਕਿੱਥੇ? ਤਾਂ ਜੀ ਉਹ ਪਰੌਣੇ ਪੈ ਗਏ ਸੀ ਤੇ ਫਿਰ ਉਹ ਉਧਰ ਨੂੰ ਚਲੇ। ਇਹ ਪਰੌਣੇ ਪੈ ਗਏ ਸੀ? ਪਰੌਣੇ ਨਹੀਂ ਪੈਂਦੇ ਹੁੰਦੇ, ਪੁਲਿਸ ਪੈਂਦੀ ਹੁੰਦੀ ਆ। ਪੁਲਿਸ ਨਹੀਂ ਤਾਂ ਜੀ ਉਹ ਰਾਤੋਂ ਰਾਤ ਆਏ, ਫਿਰ ਕੁਛ ਵੀ ਨਾ ਸੀ। ਨਹੀਂ ਤੂੰ ਲੈ ਕੇ ਨਹੀਂ ਆਇਆ, ਹੁਣ ਅੱਗੋਂ ਕੰਮ ਨਹੀਂ ਕਰਨਾ ਸੀ? ਤਾਂ ਜੀ ਲੈ ਗਏ, ਬੈਕਰੀਆਂ ਬੰਦ ਆ, ਹੜਤਾਲ ਹੋਈ ਪਤਾ ਨਹੀਂ ਕਾਹਦੀ। ਖੁਦਾ ਤੋਂ ਖੌਫ ਖਾ, ਕਿਤੇ ਗਾਕੀ ਨਾ ਵਧਾ ਲਈ। ਇਹ ਤੁਹਾਡਾ ਬੇੜਾ ਗਰਕ ਹੋਇਆ ਤੁਹਾਡਾ। ਆ ਮੁਫਤ ਕਰੇ ਕੇ ਮਿੰਟ ਕੇ ਬਾਅਦ ਕੇਕ, ਮਿੰਟ ਕੇ ਬਾਅਦ ਬਿਸਕੁਟ, ਪੈਸਾ ਵੀ ਦਿੰਦੇ ਕੋਈ ਨਹੀਂ। ਬੜੇ ਤੂੰ ਤਾਂ ਇੰਜ ਕਰਕੇ ਟੰਗੇ ਹੋਏ ਨਾ ਸਟੈਚੂਆਂ ਤੋਂ, ਨਾ ਕਿੰਨੇ ਚੁੱਕ ਚੁੱਕ ਆ ਗਏ ਤੇਰੇ। ਬਸ ਕਰ ਦੇ ਓਏ, ਬਸ ਉੱਤੇ ਹੱਥ ਰੱਖ ਦੀ ਆਵਾਜ਼ ਨਾ ਆਵੇ ਮੈਨੂੰ, ਦਿਲ ਚ ਪੜੀ ਜਾ ਜੋ ਮਰਜ਼ੀ। ਬਾਬਾ ਜੀ ਠੀਕ ਏ, ਬੜਾ ਬਾਰਾਂ ਉਂਗਲਾਂ ਦਾ ਦਸਤਾਨਾ ਹੁੰਦਾ ਬਾਬਾ ਜੀ। ਬੱਚਿਆਂ ਦੀ ਕਾਪੀ ਗੱਲ ਚ ਪਾ ਕੇ ਆ ਗਏ ਤੁਸੀਂ ਵੀ ਨਾ, ਟਾਈਮ ਕੱਢ ਕੇ 100 ਗ੍ਰਾਮ ਜ਼ਹਿਰ ਦੁੱਧ ਚ ਭੇ ਕੇ ਪੀ ਜੋ। ਉਹ ਗਰਮ ਹੁੰਦੀ ਆ ਕੀ? ਓਏ ਮੇਰੀ ਗੱਲ ਸੁਣ ਲਾ, ਓਏ ਤੂੰ ਵੀ ਬਜ਼ੁਰਗਾ, ਈਦ ਤੋਂ ਪਹਿਲੇ ਪਹਿਲੇ ਜੋ ਹੋ ਗਿਆ ਹੋ ਗਿਆ, ਈਦ ਤੋਂ ਬਾਅਦ ਮੈਂ ਆਪਣਾ ਬਹੁਤ ਸਖਤੀ ਕਰ ਦਿੱਤੀ ਆ। ਚਾਹ ਮੈਂ ਕੈਸ਼ ਵੇਚਣੀ ਆ, ਕੋਈ ਮੈਂ ਹਦਾਰ ਨਹੀਂ ਕਰਨਾ, ਸਮਝ ਆ ਗਈ? ਠੀਕ ਹੈ ਤਾਂ ਕੋਈ ਹਦਾਰ ਨਹੀਂ ਕਰਨਾ, ਕੈਸ਼ ਚਾਹ ਵੇਚਣੀ ਆ ਸਾਨੂੰ। ਨਗਦ ਹੈ? ਮੈਂ ਤੇ ਪੀ ਲਿਆ ਕਰ, ਨਗਦ ਚਾਹ ਵੇਚਣੀ ਆ ਸਾਨੂੰ। ਇੱਥੇ ਕੰਮ ਕਰਨਾ ਕਰੋ, ਨਹੀਂ ਤੇ ਮੇਰੇ ਕੋਲ ਹੋਰ ਬੜੇ ਬੰਦੇ, ਮੈਨੂੰ ਈਦ ਤੇ ਇੰਨੀਆਂ ਆਫਰਾਂ ਹੋਈਆਂ ਨਾ, ਆ ਮੇਰਾ ਪ੍ਰੋਗਰਾਮ ਵੇਖਦੇ ਲੋਕੀ। ਓ ਚਾਚੂ, ਓਰੇ ਆ ਬਜ਼ੁਰਗਾ, ਪੱਲਕ ਤੋੜਨ ਵਾਲੀਆਂ ਗੱਲਾਂ ਕਰਦੇ ਆ। ਆਖੇ ਆਖੇ ਨਗਦ, ਅਸੀਂ ਇਹ ਗੱਲ ਸੁਣਨ ਲਈ ਆਏ ਸੀ, ਪੁੱਤ ਸਮਝਿਆ ਜਿਹਨੂੰ, ਹੈ ਪੁੱਤ ਸਮਝਿਆ, ਉਹ ਕਹਿੰਦਾ ਨਗਦ ਚਾਹ ਪੀਣੀ। ਬਹਿ ਜਾ ਇੱਥੇ, ਤੂੰ ਪੁੱਤ ਪੁਣਾ ਪਾਇਆ ਹੁੰਦਾ 24 ਘੰਟੇ, ਬਹਿ ਜਾ ਨਾ। ਤਾਂ ਬਰਕਤ ਉਡਾ ਲਵੇਂਗਾ, ਸਾਨੂੰ ਤਾਂ ਨਗਦ ਦੇਂਗਾ। ਬਰਕਤ ਕਿਹੜਾ ਬਰਕਤ, ਐਡੀ ਪਰਾਂ ਵਾਲਾ ਬਰਕਤ ਉਡਾ ਲੈਣਾ ਮੈਂ? ਮੇਰੀ ਗੱਲ ਸੁਣ, ਚੰਗਾ ਭਲਾ ਤੂੰ ਖਾਂਦਾ ਪੀਂਦਾ, ਤੈਨੂੰ ਰੱਬ ਨੇ ਰਿਜ਼ਕ ਦਿੱਤਾ, ਪੈਸੇ ਤੇਰੇ ਕੋਲ, ਘਰ ਤੇਰਾ ਆਪਣਾ 68 ਲੱਖ ਤੂੰ ਲੈਣਾ, ਚੌਨਾ ਖਾਣਾ ਪੀਣਾ ਪੌਣਾ ਲਾਉਣਾ ਚੰਗਾ ਹੈ, ਇੱਥੇ ਮੌਤ ਪੈਂਦੀ ਚਾਹ ਦੇ ਪੈਸੇ ਦੇਣ ਲੱਗਿਆ? ਓਏ ਮੈਨੂੰ ਕੋਈ ਮੌਤ ਨਹੀਂ ਪੈਂਦੀ, ਲੋਕੀ ਤੇਰੇ ਵੱਲ ਉਂਗਲਾਂ ਚੱਕੂਗੇ ਕਿ ਬਾਬੇ ਕੋਲੋਂ ਪੈਸੇ ਲੈਂਦਾ। ਓ ਯਾਰ ਤੂੰ ਚੁੱਕਣ ਦੇ ਲੋਕਾਂ ਨੂੰ ਉਂਗਲਾਂ, ਚੁੱਕਣ ਦੇ ਤੂੰ ਮੈਨੂੰ ਪੈਸੇ ਦੇ, ਫਿਰ ਹੋਰ ਵੀ ਚੀਜ਼ਾਂ ਚੁੱਕਣ ਦੇ ਇੱਥੋਂ। ਮੇਰੇ ਹਿਸਾਬ ਨਾਲ ਨਾ ਖਾਨ ਸਾਹਿਬ,
तू ये काम छड के ना इथे तेन मैं जगह बना देना तो वड्डे बाजिया का काम करना। छोटे हो जाते मैं नहीं रखना ਉਹ ਕੰਮ ਕਰਨਾ ਤੈਨੂੰ ਕਿਹੜਾ ਨਹੀਂ ਆਉਂਦਾ ਤੂੰ ਕਲਾਂਟ ਵਜਾਣੀ ਸਿੱਖ ਲਾ ਬਾਂਸਰੀ ਸਿੱਖ ਲਾ ਹਾਜੀ ਅੱਗੇ ਆ ਜਿਹੜਾ ਰੱਖ ਅਲਮਾਰੀ 'ਚ ਰੱਖ ਕੇ ਬੈਠਾ ਰਹਿਣਾ ਉਹ ਠਹਿਰ ਜਾ ਇਹਨੇ ਵੇਖ ਤੂੰ ਕਿੰਨੇ ਫੰਕਸ਼ਨ ਆ ਗਏ ਦੱਸ ਚਾਚੇ ਖਾਂ ਇਹ ਤੋਂ ਬਾਅਦ ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਅੱਲਾ ਦੀ ਰਹਿਮਤ ਨਾਲ ਘਰ ਬੈਠਾ ਵਾ ਸਹੀ ਭਾਈ ਫੇਰ ਤਾਂ ਅਸਲਾਮ ਅਲੈਕਮ ਜੀ ਵਾਲੈਕਮ ਸਲਾਮ ਮਾਸ਼ਾ ਅੱਲਾ ਸਲਾਮ ਅਲੈਕਮ ਜੀ ਅਸਲਾਮ ਜੀ ਕੀ ਹਾਲ ਆ ਉਹ ਤਾਂ ਕੱਲਾ ਨਹੀਂ ਫਰੀਦਾ ਕੱਲਾ ਨਹੀਂ ਫਰੀਦਾ तारीफ कराना किधर आयो कौन हो भतीजा लगा मेरे तो 15 साल बड़ा वा ठीक हो गया यार इना जदों दा बेचारा मेरा दोस्त फौत होया दा बस यकीन करो ठहर जाए मुंडा बंद चिदी ला के तू कि आ गया साडे कोल मैनू दस दे सही यार भाई यानी साहब ना गल करे ना तू तो है ही नहीं तेरा मुंह ही नहीं गल वाला हैगा अबे यानी साहब तो कौन मैं तू यार तू तो आया बंदा ने चाह भी पीनी है को मेरे होटल दा बेड़ा गल कर कर रख दित्ता तुसी ओए ओ काम ते लगन आया वा मरास बणो ही कर देना पड़ पड़ बैठ जा इथे अल्लाह माफी दे कैसे ने औला इधर ते हैंड फ्री लगदी हैंड फ्री ला के नाल काम नु बचाई जा हां जी मेनू छुट्टी दे दो हैं मेनू मेनू लगदा माहौल खराब हो जाना है अरबी काम करना वा
सारा काम कर लेगा, चाह दे भांडे देगा, ले भी आएगा। ला भाई गल ये आ, चलो भाजी असं रख लें, ठीक हो गया, चलो ना खैर करे, हुण काम ते आ गया जे सवेर तो आऊगा, हुणे हुणे चलो ओके ओके तुसीं निकलो, ओदे प्यो दी रूह मैनूं दुआवां दे के अल्लाह रख लिया काम ते, नेक बंदा अल्लाह खैर, तेरी सूरत भी नेक है, तेरी सीरत भी नेक है, तेरी टीम भी नेक है, अल्लाह खैर, यानी बहुत शुक्रिया, बहुत ओके खैर, और आ काका मैनूं लक रखण दे, हैं मेरी गल सुन, दूजे बंदे दी हुंदी आ पूरी दिहाड़ी, हां इहनूं असीं देणी आ चिड़ी दिहाड़ी, चिड़ी दिहाड़ी, अच्छा अच्छा ओके, हां जी हुण की होया, मैं कहा यानी साहब, हां जी जिथे इना तुसी कीता वा, ठीक है, इस बच्चे नु रख लिया वा, मेरी तुसी मान ली एक काम तुसी करता, ठीक है, एक काम तुसी और करना वा, ओ की, जिथे इनु रख लिया ना, ओ मैनू भी रख ला, यार ये कोई फैक्ट्री है, धागा बनता इथे, यानी डैमेज माल भी तो रखे है, या फ्रेश भी रख, ओ फिटे मो डैमेज माल किनु कहंदा, आ वे आ, ओए पोते इनु इथे काम ते ना लवा, मेरे एक दोस्त नक लग गया, ਉਹਦੀ ਬਿਲਗੜ ਦਾ ਪਾਵਾ ਟੁੱਟਾ ਆ, ਮੈਂ ਇਹਨੂੰ ਲਵਾ ਦੇਣਾ ਉੱਥੇ ਥੱਲੇ ਫਿੱਟ, ਹਾਂ ਬਾਬਾ ਜੀ ਉਤਰੂਗਾ ਕੁਰਸੀ, ਥੋੜਾ ਜਿਹਾ ਥੋੜਾ ਜਿਹਾ ਤਾਂ ਹੋਇਆ, ਸਾਰੀਆਂ ਪੀਸਾਂ ਇੱਕੋ ਪਾਕਟ 'ਚ ਚਲੀਆਂ ਜਾਂਦੀਆਂ, ਓਏ ਪੋਤੇ ਨੂੰ ਰੱਖ ਲਾ, ਤੇਰੀ ਚਾਚੀ ਮਰੀ ਹੈ, ਚੱਲ ਦਿਲ ਲੱਗਾ ਰਹੂਗਾ, ਨਹੀਂ ਨਹੀਂ ਮੈਂ ਇੱਕ ਗੱਲ ਦੱਸਾਂ ਜਾਨੀ ਖਾਂ, ਇਹਦਾ ਫਾਇਦਾ ਕੋਈ ਨਹੀਂ ਹੋਣਾ, ਕਿਉਂ ਇਹਦਾ ਕਿਹਦਾ, ਇਹਦਾ ਇਹਦਾ, ਹਾਂਜੀ ਫ੍ਰਿਜ ਦਾ ਉਤਲਾ ਖਾਨਾ ਹੀ ਨਹੀਂ ਖੋਲ ਸਕਦਾ ਸਾਰੀ ਜ਼ਿੰਦਗੀ, ਥੋੜੀ ਟਰਾਈ ਹੋਰ ਲੈਣੇ, ਲੈ ਵੀ ਗੱਲ ਗੱਲ ਕੀ ਵਸੀਮ, ਹਮਦਮ ਹਮਦਮ ਵਾਰਸੀ, ਹਮਦਮ ਵਾਰਸੀ, ਹਾਂਜੀ ਹਮਦਮ, ਗੱਲ ਇਹ ਹੈ ਵੀ ਆ ਖਾਨ ਸਾਹਿਬ ਸਾਨੂੰ ਬਹੁਤ ਤੰਗ ਕਰਦੇ ਆ, ਜਵਾਨ ਸੀ ਮਾਈਆਂ ਨੇ ਪਿਆਰ ਦੇ ਛੋਟਾ ਕਰਤਾ, ਵੇਖ ਲੈ ਕਸਮ, ਜਾਨੀ ਬਾਰ ਬਾਰ ਉਠਦਾ ਦੀ ਤਕਰੀਰ ਹੈ ਕਿਤੇ, ਫਰਿੱਜਾਂ ਚੱਲੂਗਾ, ਕੱਪ ਲਿਆਉਣੇ ਆ, ਹਾਂਜੀ ਜਾ ਛਾਤੇ ਕੋ ਦੋ ਕੱਪ ਲੈ ਕੇ ਜਾ, ਜਾ ਸਾਹਮਣੇ ਨੀ ਫਰਿੱਜ ਵਾਲਾ, ਦੋ ਨੰਬਰ ਗਲੀ ਚ ਆਹੋ ਹੈਗਾ ਨੀ ਫਰਿੱਜ ਵਾਲਾ, ਹਾਂਜੀ ਹਾਂਜੀ ਹੈਗਾ, ਹਾਂਜੀ ਅੱਲਾ ਦੀ ਕਸਮ ਕੋਈ ਵੀ ਨੀ ਹੈਗਾ, ਐਵੇਂ ਬਕਵਾਸ ਕਰੀ ਹੈ, ਮਾਰਾ ਤੇਰੇ ਮਜ਼ਬੂਤੀ ਨੇ, ਉਹਨੇ ਮੈਨੂੰ ਕਿਹਾ ਦੋ ਨੰਬਰ ਗਲੀ ਚ, ਇੱਧਰ ਆ ਫਰਿੱਜ ਵਾਲਾ, ਇੱਧਰ ਆ ਨਗ ਦੇ, ਓ ਯਾਰ ਕੀ ਲੈ ਆ ਯਾਰ, ਇੱਕ ਆ ਸਰ ਕੋਈ ਇੱਥੇ ਜਗ੍ਹਾ ਵਾ, ਇੱਕ ਆ ਜਗ੍ਹਾ ਵਾ, ਉਹ ਜਗ੍ਹਾ ਵਾ, ਉੱਧਰ ਉੱਧਰ ਇੱਧਰ ਨਹੀਂ, ਕਿੰਨਾ ਜਗ੍ਹਾ ਤੇ ਤੂੰ ਕੋਈ ਵੀ ਚੀਜ਼ ਇੱਥੇ, ਸਮੋਸੇ ਪਕੌੜੇ ਕੋਈ ਹੈਂਡ ਫਰੀਆਂ ਕੋਈ ਚੀਜ਼ ਇੱਥੇ ਲਾ ਕੇ ਤੂੰ ਭਾਈ ਆਪਣਾ ਰਿਜ਼ਕ ਕਮਾਉਣਾ ਕਮਾ, ਨਹੀਂ ਉਧਰ ਕਿਉਂ ਨਹੀਂ, ਉਧਰ ਮਖੀਲ ਉੱਡਣ ਡਿਆ ਵਾ, ਉਧਰ ਕੀ ਆ, ਇੱਧਰ ਕੀ ਮਤਲਬ ਕਿ ਪਲਾਜ਼ਾ ਬਣਿਆ, ਉਧਰ ਇਹ ਤੇਰੇ ਨੇ ਮਾਲਕਾ ਨਾ, ਮੇਰਾ ਹਕੂਕ ਆ ਮਾਲਕ ਨਾ, ਤੇਰੇ ਜਿੱਥੇ ਲਾਉਣਾ ਇੱਧਰ ਲਾਉਣਾ, ਉਧਰ ਲਾਉਣਾ ਜਿੱਥੇ ਲਾਉਣਾ, ਲੋਹੇ ਦੀ ਚਪੇੜੀ ਮਾਰਾਂ ਲਾ ਲੈ, ਬਿਲਕੁਲ ਠੀਕ ਆ, ਤੇਰੇ ਭਾਈ ਤੇਰੇ ਨਸੀਬਾਂ ਦਾ ਰਿਜ਼ਕ ਆ, ਅਸੀਂ ਨਾ ਕਮਾ ਜੋ ਮਰਜ਼ੀ ਕਰ, ਬਿਲਕੁਲ ਤੂੰ ਜੋ ਵੀ ਇੱਥੋਂ ਕਮਾਵੇਂ ਨਾ ਸਾਡਾ ਨਾਮ ਮਿਟਾ ਦੇ, ਯਾਨੀ ਸਾਹਿਬ ਜਿੱਥੇ ਇੰਨਾ ਵੱਡਾ ਸਾਨ ਕਰਤਾ ਵਾ, ਜਗ੍ਹਾ ਦੇ ਦਿੱਤੀ ਆ, ਕੱਪੜਾ ਹਮ ਪਹਿਨ ਕੇ ਆਇਆ ਥਾ, ਇੱਕ ਚਾਹ ਦਾ ਆਰਡਰ ਵੀ ਦੇ, ਮੈਂ ਪਿਆ ਨਾ ਚਾਹ ਪਿਆ ਇਹਨਾਂ ਨੂੰ ਅੱਜ ਪਹਿਲੇ ਦਿਨ, ਹਾਂ ਕੱਪ ਨਹੀਂ ਲੈ ਕੇ ਆਇਆ, ਸਾਜੀ ਮੈਂ ਦੁਕਾਨ ਹੀ ਨਹੀਂ ਲੱਭੀ, ਹੈ ਦੁਕਾਨ ਹੀ ਨਹੀਂ ਲੱਭੀ, ਜੇ ਦੁਕਾਨ ਵਾਲੇ ਨੂੰ ਕਿਹਾ ਹੁੰਦਾ ਨਾ ਇਹਨੂੰ ਲੱਭ, ਤੇ ਉਹਨੂੰ ਇਹ ਨਹੀਂ ਸੀ ਲੱਭਣਾ, ਤੇਰੀ ਦੁਕਾਨ ਨਹੀਂ ਲੱਭੀ, ਨਹੀਂ ਜੀ, ਓਏ ਇਹਨੂੰ ਅੱਜ ਤੋਂ ਬਾਅਦ ਨਾ ਜੀ ਜੀ ਉਹ ਫਿਟ ਮੂੰਹ ਇਹਦੇ, ਜਾਂ ਇੱਧਰ ਮੂੰਹ ਕਰ ਲੈ, ਜਾਂ ਇੱਧਰ ਕਰ ਲੈ, ਨੱਖ ਲਾਣਾ ਤੇਰੇ ਤੇ, ਓਏ ਜੀ ਇਹਨੂੰ ਅੱਜ ਤੋਂ ਬਾਅਦ ਨਾ ਜਿਹੜੀ ਦੁਕਾਨ ਸੜਕ ਦੇ ਨਾਲ ਲੱਗੀ ਹੁੰਦੀ ਨਾ, ਹਾਂਜੀ ਉੱਥੇ ਭੇਜਣਾ ਕੱਪ ਲੈਣ, ਜਿਹੜੀ ਇਹ ਚਾਰ ਪੌੜੀਆਂ ਚੜ ਕੇ ਜਾਂਦੀ ਆ ਉਹ ਇਹਨੂੰ ਕਦੀ ਨਹੀਂ ਲੱਭਣੀ, ਬੇਸਮੈਂਟ 'ਚ ਭੇਜਾਂਗਾ ਇਹਨੂੰ, ਬੇਸਮੈਂਟ 'ਚ ਭੇਜ, ਠੀਕ ਆ, ਅੱਛਾ ਇਹ ਜਗ੍ਹਾ ਖਰੀਦਣੀ, ਨਹੀਂ ਨਹੀਂ ਅੱਬਾ ਜੀ ਆਸੇ ਜਗ੍ਹਾ ਖਰੀਦ, ਅੱਬਾ ਜੀ ਆਸੇ ਜਗ੍ਹਾ ਖਰੀਦਣੀ ਹੈ, ਆ ਜਾਨੀ ਹਾਂ ਯਾਰ ਤੂੰ ਵੱਡਾ, ਉੱਥੇ ਚੱਲ ਮੈਂ ਆਉਣਾ, ਬਾਉਂਡਰੀ ਵਾਲੀ ਸਕੀਮ ਹੋਵੇ, ਹੋ ਗਈ ਗ੍ਰੇਵਯਾਰਡ ਉਹਦੇ 'ਚ ਹੋਣਾ ਚਾਹੀਦਾ, ਗ੍ਰੇਵਯਾਰਡ ਗ੍ਰੇਵਯਾਰਡ ਵਿੱਚ ਹੋਵੇ, ਗ੍ਰੇਵਯਾਰਡ ਹੀ ਹੋ ਸਕਦਾ ਭਾਜੀ, ਫਰੂਟ ਚਾਟ ਹੋ ਸਕਦੀ ਹੈ, ਗ੍ਰੇਵਯਾਰਡ ਨਹੀਂ, ਸਲਾਮ ਅਲੈਕੁਮ ਜੀ, ਵਾਲੇ ਸਵਾਗਤ ਜੀ, ਪੈ ਗਿਆ ਨਾ ਬਰਕਤਾਂ ਤੈਨੂੰ ਕਿਹਾ ਸੀ ਨਾ, ਭਾਜੀ ਬੈਠੋ ਚਾਹ ਬਣਾ, ਹੋਰ ਭਾਜੀ ਸ਼ੁਕਰ ਅੱਲਾ, ਨਵੇਂ ਆਏ ਲੱਗ ਰਹੇ ਤੇ ਤੁਸੀਂ, ਹਾਂ ਜੀ
छोटी मशीर देनी ससुराल नहीं मैं असल जगह खरीदनी ताबेदार ਪਲਾਟ ਵਿਖਾ ਤੈਨੂੰ ਮੈਂ ਨਾਂ ਟਿੱਕੀ ਖਵਾਉਂਗਾ ਹੈ ਪਲਾਟ ਹਾਂਜੀ ਭਾਜੀ ਆਜੋ ਇਧਰ ਆ ਪਲਾਟ ਵੇਚਣਾ ਵਾ ਆਹੋ ਉੱਠ ਵੇ ਖਾਨ ਸਾਹਿਬ ਉੱਠ ਮੈਨੂੰ ਇੱਥੇ ਪੈਣ ਦੇ ਵੇਖਿਆ ਨਾ ਇੱਜ਼ਤ ਕਰਦਾ ਨਾ ਬਹੁਤ ਚੰਗਾ ਦਿਲ ਦਾ ਬੰਦਾ ਬਹਿ ਜਾ ਇੱਥੇ ਪਲਾਟ ਕਢਾ ਦੇ ਸ਼ਵਾਰਮਾ ਖਵਾਉਂਗਾ ਪਲਾਟ ਕਢਾ ਦਾ ਬਤਾ ਦੇ ਭਾਜੀ ਕਿੰਨਾ ਕਿਸ ਮਕਸਦ ਵਾਸਤੇ ਚਾਹੀਦਾ ਪਲਾਟ ਅੱਬਾ ਜੀ ਆਸੀ ਚਾਹੀਦਾ ਅੱਬਾ ਜੀ ਨੂੰ ਕੀ ਕਰਨਾ ਅੱਬਾ ਜੀ ਨੂੰ ਖਵਾਉਣਾ ਵਾ ਅੱਬਾ ਜੀ ਵਾਸਤੇ ਕੀ ਕਰਨਾ ਅੱਬਾ ਜੀ ਵਾਸਤੇ ਚਾਹੀਦਾ ਘਰ ਚਾਹੀਦਾ ਪਲਾਟ ਚਾਹੀਦਾ ਦੱਸੋ ਕਿੱਥੇ ਚਾਹੀਦਾ ਕਿੱਦਾਂ ਦੀ ਲੋਕੇਸ਼ਨ ਤੇ ਚਾਹੀਦਾ ਦੱਸੋ ਤੁਹਾਨੂੰ ਪਲਾਟ ਦੇ ਦਿੰਦੇ ਦੱਸੋ ਭਾਜੀ ਖੋਲ ਕੇ ਦੱਸੋ अपने तू मेरे बाजे च नुक्स कढ़ना मेरे गाने च खाम जा के हराम कर दां ਲੱਗਾ ਮੇਰੇ ਮੂੰਹ ਸੁਣਨ ਜਾਨੀ ਤੇ ਇੱਟ ਰੱਖ ਦੇ ਇੱਟ ਰੱਖ ਦੇ ਤੈਨੂੰ ਇੱਥੇ ਜਗ੍ਹਾ ਦਿੱਤੀ ਕਿਰਾਇਆ ਤੇਰੇ ਕੋਲ ਨਹੀਂ ਲੈਂਦੇ ਚਾਹਵਾਂ ਮੁਫਤ ਚ ਡੱਫੀ ਜਾਂਦੇ ਆ ਇੱਥੇ ਤੇ ਗਾਹਕ ਵੀ ਮੇਰੇ ਖਰਾਬ ਕਰਦੇ ਆ ਬਾਜ਼ਰ ਵੀ ਉਹਨਾਂ ਨੂੰ ਕਰਨੇ ਆ ਚੱਲ ਇਹ ਕਿਸ ਤਰ੍ਹਾਂ ਦੇ ਬਦਤਮੀਜ਼ ਲੋਕ ਰੱਖ ਭਾਜੀ ਇਹ ਬੰਦੇ ਕੋ ਪਲਾਟ ਦੇ ਯਾਰ ਪਲਾਟ ਭਾਜੀ ਕਾਹਦੇ ਵਾਸਤੇ ਚਾਹੀਦਾ ਪਰ ਹੁਣ ਦੱਸੋ ਜ਼ਰਾ ਅੱਬਾ ਜੀ ਆਸੇ ਚਾਹੀਦਾ ਤੇ ਅੱਬਾ ਜੀ ਨੂੰ ਕਿੱਦਾਂ ਦਾ ਪਲਾਟ ਦੀ ਰਿਕੁਆਇਰਮੈਂਟ ਕੀ ਹੈ ਨੁਕਰਾਂ ਦੇ ਦੇਈਏ ਤੁਹਾਨੂੰ ਨਹੀਂ ਕਿੰਨੀ ਕਿ ਦੇਰ ਹੋ ਗਈ ਤੁਹਾਨੂੰ ਕੰਮ ਕਰਦੇ ਮੈਨੂੰ ਇਸ ਗੱਲ ਨੂੰ ਛੱਡ ਦਿਓ ਤੁਸੀਂ ਮੈਂ ਤੇ ਪਰਚਾ ਕਰਾਉਣਾ ਵਾ ਨਹੀਂ ਪਰਚਾ ਨਹੀਂ ਉਹ ਮੇਰਾ ਟਾਈਮ ਨਾ ਨਾ ਜ਼ਾਇਆ ਹੋਵੇ ਪੈਸਿਆਂ ਦੀ ਪਰਵਾਹ ਨੀ ਮੈਨੂੰ ਤੂੰ ਜਾਣਦਾ ਹੀ ਨੀ ਮੈਨੂੰ ਹਜੇ ਕੌਣ ਹੈ ਬਾਬਾ ਹੈ ਇਹ ਜਾਣਦਾ ਹੀ ਨੀ ਹਜੇ ਮੈਨੂੰ ਤੁਹਾਡੇ ਨੌਕਰ ਆ ਹੋ ਜੀ ਇਹਨੂੰ ਸਿਰਫ ਗੱਲ ਪੂਰੀ ਹੋ ਰਹੀ ਹੈ ਚਲੋ ਹਾਂਜੀ ਬਾਜੀ ਤੁਸੀਂ ਰਹਿਣ ਦਿਓ ਤੁਸੀਂ ਮੇਰੇ ਡਾਇਰੈਕਟ ਵਾਲਾ ਸਾਹ ਨਾਲ ਗੱਲ ਕਰਾਓ ਜੀ ਬਿਸਮਿਲ੍ਲਾ ਓਏ ਆ ਨਹੀਂ ਵਾਲਾ ਦੋਦਾ ਰੰਗ ਤਾਂ ਸੇਮ ਸੇਮ ਸੀ ਆ ਸੇਮ ਨਜ਼ਰ ਆਉਂਦਾ ਦੇਖੋ ਸੇਮ ਨਹੀਂ ਯਾਰ ਜੇ ਭੋਰਾ ਉਹਦਾ ਕਾਲਾ ਆ ਤੇ ਡੀਗ੍ਰੇਡ ਤੇ ਨਾ ਕਰੋ ਉਹਨੂੰ ਵਿਚਾਰੇ ਨੂੰ ਹਾਂਜੀ ਬਾਜੀ ਇਧਰ ਬਾਜੀ ਮੇਰੇ ਨਾਲ ਗੱਲ ਕਰੋ ਤੁਸੀਂ ਹੋਰ ਕੀ ਕੀ ਚਾਹੀਦਾ ਅੱਛਾ ਕੀ ਹੈ ਵਾਲਾ ਸਾਹਿਬ ਨੂੰ ਕੀ ਕਰਨਾ ਉੱਥੇ ਬਾਉਂਡਰੀ ਵਾਲੀ ਸਕੀਮ ਹੋਵੇ ਠੀਕ ਹੈ ਗ੍ਰੇਵਯਾਰਡ ਉਹਦੇ ਚ ਹੋਣਾ ਚਾਹੀਦਾ ਜੀ ਗ੍ਰੇਵਯਾਰਡ ਗ੍ਰੇਵਯਾਰਡ ਵਿੱਚ ਹੋਵੇ ਗ੍ਰੇਵਯਾਰਡ ਹੀ ਹੋ ਸਕਦਾ ਭਾਜੀ ਫਰੂਟ ਚਾਟ ਹੋ ਸਕਦੀ ਹੈ ਗ੍ਰੇਵਯਾਰਡ ਨਹੀਂ ਓਏ ਉਹ ਗ੍ਰੇਵਯਾਰਡ ਹਸਪਤਾਲ ਨੂੰ ਕਹਿੰਦੇ ਆ ਲੈ ਉਹ ਬੱਚਿਆਂ ਦਾ ਪ੍ਰਾਇਮਰੀ ਸਕੂਲ ਨੂੰ ਕਹਿੰਦੇ ਗ੍ਰੇਵਯਾਰਡ ਓਏ ਚਵਲੋ ਕਬਰਸਤਾਨ ਨੂੰ ਕਬਰਸਤਾਨ ਨੂੰ ਭਰਾਵਾ ਕਿੱਥੇ ਫਸ ਗਿਆ ਮੈਂ ਆ ਕੇ ਇੱਥੇ ਅੱਛਾ ਭਾਜੀ ਹੋਰ ਹੋਰ ਔਰ ਉਸ ਜਗ੍ਹਾ ਦੇ ਬਾਹਰ ਕੋਈ ਕਿਸੇ ਕਿਸਮ ਦਾ ਪੋਲ ਨਹੀਂ ਹੋਣਾ ਚਾਹੀਦਾ ਕੀ ਨਹੀਂ ਹੋਣਾ ਚਾਹੀਦਾ ਪੋਲ ਖੰਬੇ ਨਹੀਂ ਲੱਗੇ ਹੁੰਦੇ ਅੱਛਾ ਖੰਬਾ ਓਕੇ ਓਕੇ ਅੱਬਾ ਜੀ ਨੇ ਕਬੂਤਰ ਛੱਡਣੇ ਹੁੰਦੇ ਆ ਯਾਰ ਇਹ ਕਿਸ ਤਰ੍ਹਾਂ ਦੇ ਅੱਬਾ ਜੀ ਛੱਡਣਾ ਮੈਂ ਕਬੂਤਰ ਛੱਡ ਦੇਣਾ ਇੱਕ ਤੇ ਮਖੌਲ ਹੀ ਕਰੀ ਇਹ ਮਰਾਸੀ ਭਾਏ ਕਿ ਜਾਨੇ ਹੋਟਲ ਆ ਗਿਆ ਮੈਂ ਕਿੱਥੇ ਆ ਗਿਆ ਵਾ ਉਹ ਤੁਹਾਨੂੰ ਹੁਣ ਸਮਝਾਉਣੀ ਪੈਣੀ ਅਸਲ ਗੱਲ ਤੁਸੀਂ ਆ ਗਏ ਹੋ ਫੈਸਲਾਬਾਦ ਅੱਛਾ ਫੈਸਲਾਬਾਦ ਦੇ ਬਾਰੇ ਸੁਣਿਆ ਨਾ ਵੀ ਇੱਥੇ ਚੱਪੇ ਚੱਪੇ ਤੇ ਜੁਗਤ ਹੁੰਦੀ ਹੈ
सुनी ना गल इतना मजाक कर रहे फैसला पाती जोली आदमी अच्छा गल कर गल कर गल कर दिल भी लाने चाह दे पंजा रुपये पहले दे दियो जरा छोटी जी अकैडमी चाहिए पहले सारिया छोटिया कि मैट्रिक पूरी करनी स्कूल भी हो गया अजकल वाई फाई भी होना चाहिए वाइफ तुसी अपनी लेनी बगैर हराम हो प्लाट ले लवां कौन सी जेड़ा ना शेयर इट जरूर चलना चाहिए की चलना चाहिए शेयर इट हां जेड़ा ट्रांसफर कर दी फैल हां ट्रांसफर करी दी फैल अच्छा अब्बा जी ने की करना शेयर इट भरा बड़ा मुलाजम ही प्लाट लगने मरले किन्ने चाहिए अगली गल मरल असल च प्रॉब्लम पता की होंगी प्रॉब्लम कि जो शेयर होता है ना डेटा ट्रांसफर होता है डिसकनैक्ट हो जाता है सर्विस जी ना कंटीन्यूअसली रहनी चाहिए वो डिसकनैक्ट ना हो UPS लवा लेना सही रहेगी नैट बंद नहीं होगा नहीं नैट ना चलती नहीं ना शेयर चलती और मोबाइल टू मोबाइल चलती बच्चे आते हैं ना अब्बा जी बेसिकली ना प्रोफाइल बना रहे बच्चों का अच्छा हाँ छोटे छोटे सोशल मीडिया से भी एक्टिव बहुत किराए मेनु मसला है पहली मेरी रिक्वायरमेंट पूरी के वाई फाई फेसिंग पार्क हो तजर्बा करना यार जो मर्जी कर
ਵਾਈਫਾਈ ਵੀ ਮੰਗਣ ਦੇ ਆ, ਸ਼ੇਰਟ ਵੀ ਮੰਗਣ ਦੇ ਆ, ਬੂਆ ਖੋਲਦੇ ਆ, ਦਰਖਤ ਵੀ ਬੱਜੇ, ਉਹ ਅੱਬਾ ਜੀ ਕਿਤੇ ਕੈਦ ਕੱਟਣ ਦੇ ਵੀ ਇੰਨਾ ਕੁਛ ਦੇ। ਪਤਾ ਤੇ ਤੈਨੂੰ ਮੇਰੇ ਅੱਬਾ ਜੀ ਦਾ ਕਿੰਨਾ ਇਸਤੇਮਾਲ ਹੈ, ਰੋਜ਼ ਦੀ 500 GB 1 TB ਯੂਜ਼ ਕਰਦਾ ਅੱਬਾ। ਹੋਰ ਸਪੇਸ ਹਾਂ, ਉਹ ਅੱਬਾ ਦਾ ਹਾਥੀ ਡਾਊਨਲੋਡ ਕਰਦਾ ਹੈ। ਇੰਨੀ ਸਹੀ ਹੈ ਬਾਈ ਬਾਈ ਬੱਚੇ ਦਾ ਬੱਚੇ, ਅੱਬਾ ਜੀ ਬੱਚੇ ਨੇ ਹਲੇ, ਅੱਬਾ ਜੀ ਨਹੀਂ, ਅੱਬਾ ਜੀ ਦੇ ਜਿਹੜੇ ਬੱਚੇ ਉਹਨਾਂ ਦੇ ਅੱਗੇ ਉਹ ਬੱਚੇ ਉਹ ਜਦੋਂ ਆਉਂਦੇ ਨੇ ਨਾ ਤੇ ਅੱਬਾ ਜੀ ਦੀ ਖੁਆਇਸ਼ ਹੈ ਮੈਂ ਇਹਨਾਂ ਦੀ ਪ੍ਰੋਫਾਈਲ ਬਣਾਵਾਂ। ਹੋਰ ਕੀ ਕੀ ਚਾਹੀਦਾ ਤੁਹਾਨੂੰ? ਮੇਨ ਚੀਜ਼ ਇਹੀ ਸ਼ੇਅਰ ਇਟ ਨਾ ਤਾਂ ਉੱਥੋਂ USB 30 ਰੁਪਈਆਂ ਦੀ ਭਰ ਕੇ ਦਿੰਦੇ, ਫਿਰ ਫੋਲਡਰ ਵੀ ਸੀਕ੍ਰੇਟ ਰੱਖਦੇ, ਉਹ ਲੈ ਲਓ। ਯਾਨੀ ਇਹਦਾ ਬੂਸ ਹੋਏ ਕੱਪ, ਫੇਰ ਨਹੀਂ ਕੱਪ ਲੈ ਕੇ ਉਰਿਆ ਉਰਿਆ ਲੈ ਆ ਲੈ ਹੱਸ ਤਾਂ ਖੁੱਲ ਲੱਭਾ ਤੈਨੂੰ। ਇਹ ਪੰਜ ਵਿੱਚ ਕੁੰਡੀ ਸੁੱਟੀ ਸੀ ਨਾਲ ਹੀ ਆ ਗਿਆ, ਉਹ ਕੱਪ ਕਿਉਂ ਨਹੀਂ ਲੈ ਗਿਆ? ਜਿੰਨੀ ਦੇਰ ਤੱਕ ਫਿਜ਼ੀਕਲੀ ਨੀ ਦੇਖਣਾ ਉੱਥੇ, ਸ਼ੇਅਰ ਇਟ ਕਰਕੇ ਨੀ ਚੈੱਕ ਕਰਨਾ, ਐਕਸਪੈਰੀਮੈਂਟ ਕਰਕੇ ਜਦੋਂ ਮੈਂ ਸੈਟੀਸਫਾਈਡ ਹੋ ਜਾਵਾਂਗਾ ਦੈਨ ਮੈਂ ਕਿੰਨੀ ਦੇਰੀ 2% ਕਮਿਸ਼ਨ ਬਣਦੀ। ਮੈਂ ਤੁਹਾਡੇ ਕੋਲ 2% ਹੀ ਲਾਗਾ, 1% ਭਾਈ ਆਜ ਨੂੰ ਦੇਣੀ ਆ, ਤੁਸੀਂ ਪਰੇਸ਼ਾਨ ਓ ਦੋ ਛੱਡ, ਤੈਨੂੰ 10% ਕਮਿਸ਼ਨ ਦੇਵਾਂਗਾ। ਹਾਂ ਕੰਮ ਤੇ ਕਰੇ, ਬੜੀ ਗੱਲ ਆ, ਕੋਈ ਆਪਣੇ ਬਾਪ ਲਈ ਇੰਨਾ ਨਹੀਂ ਕਰਦਾ ਜਿੰਨਾ ਇਹ ਅੱਬਾ ਜੀ ਲਈ ਕਰ ਰਿਹਾ। ਭਾਜੀ ਗੱਲ ਇਹ ਆ ਕਿ ਹੁਣ ਸਾਨੂੰ ਫਾਈਨਲ ਦੱਸ ਦਿਓ ਜਗ੍ਹਾ, ਕਨਾਲਕ ਜਗ੍ਹਾ ਠੀਕ ਆ? ਕਨਾਲਕ ਐਡੀ ਵੱਡੀ ਜਗ੍ਹਾ ਨਹੀਂ ਚਾਹੀਦੀ ਅੱਬਾ ਜੀ ਦੇ ਜਿਹੜੇ ਧੀ ਪੁੱਤਰ, ਕਨਾਲਾਂ 'ਚ ਜਗ੍ਹਾ ਉਹਨਾਂ ਕੋਲ। ਅੱਛਾ, ਕਨਾਲਾਂ 'ਚ ਗੱਡੀਆਂ ਕਾਰਾਂ ਬਹੁਤ ਜਗ੍ਹਾ ਘਟਾਓ ਥੋੜੀ। 10 ਵਾਰ ਲੈਣੀ ਸਹੀ? ਬਦਤਮੀਜ਼ੀ ਨਾ ਕਰੋ, ਤੁਸੀਂ ਇਦਾਂ ਕਰੋ ਨਾ, ਪਲਾਟ ਤੇ ਲੰਘ ਭੇਜੋ, 50 ਚਾਹ ਦੇ ਦਿਓ ਨਾ ਪਹਿਲੇ। ਧੀ ਪੁੱਤਰਾਂ ਦੇ ਮਕਾਨ ਲੈਦਾ ਨੀ, 10 ਮਰਲੇ ਕੱਲੇ ਨੇ ਰਹਿਣਾ ਅੱਬੇ ਨੇ। ਚਲੋ ਭਾਜੀ 7 ਮਰਲੇ ਦਾ ਪਲਾਟ ਹੈਗਾ ਮੇਰੇ ਕੋਲ। ਚਲੋ ਮੁਬਾਰਕ ਹੋਵੇ ਮੈਂ ਵਨੂ, ਪਤਾ ਨੀ ਮਖੌਲ ਤੇ ਨੀ ਤੁਸੀਂ ਕਰਦੇ ਜੀ? 7 ਮਰਲੇ ਹੁਣ ਕਈ ਐਡੀ ਤੇ ਨੀ ਗੱਲ, ਜਗ੍ਹਾ ਹੁੰਦੀ ਕੋ ਮਸਲਾ? ਓ ਕੱਲਾ ਅੱਬਾ ਕੱਲਾ, ਓ ਦੁਨੀਆ ਯਾਰ ਤੁਹਾਨੂੰ ਮੇਰੇ ਵਜ਼ਨ ਨੂੰ ਸਮਝੋ, ਮੈਂ ਕੱਲੇ ਦੇ ਉੱਤੇ ਵਜ਼ਨ ਰੱਖਿਆ। 5 ਮਰਲੇ ਸਿੱਧਾ ਕਹੋ, 5 ਮਰਲੇ ਚਾਹੀਦਾ। ਓ ਯਾਰ ਕੱਲਾ ਭਰਾਵਾ ਕੱਲਾ, ਕਿਉਂ ਨੀ ਤੈਨੂੰ ਸਮਝ ਲੱਗਦੀ ਬਈ ਕੱਲਾ? ਓ ਉਹਦੀਆਂ ਫੋਟੋ ਕਾਪੀਆਂ ਕਰਾ ਲਾ 3-4 ਯਾਰ। ਅੱਛਾ ਸਟਾਰ ਖਲੋਤਾ, ਤੂੰ ਬੈਠਾ ਉੱਠ ਕੇ ਖਲੋ। ਓਏ ਖਲੋਤਾ ਲਿਆ, ਖਲੋਤਾ ਲਾ, ਆਹੋ। ਨਾ ਤੁਹਾਡਾ ਨਾ ਮੇਰਾ, ਪੌਣਾ ਮਰਲਾ ਜਗ੍ਹਾ ਪਈ ਆ, ਇੱਕ ਦੁਕਾਨ, ਲੋਕੇਸ਼ਨ ਵੀ ਜ਼ਬਰਦਸਤ, ਜਿਹੜਾ ਕਲੋਨੀਆਂ ਦੇ ਅੰਦਰ ਕਮਰਸ਼ੀਅਲ ਏਰੀਆ ਨੀ ਹੁੰਦਾ, ਪੌਣਾ ਮਰਲਾ ਸਾਹਮਣੇ ਮਸਜਿਦ ਆ, ਇੱਧਰ ਹਸਪਤਾਲ ਆ, ਗਰਾਊਂਡ ਸਾਹਮਣੇ ਆ, ਬਿਸਮਿਲਾ ਕਰੋ, ਲਓ ਜੀ ਜੱਫੀ ਪਾਓ, ਲਿਆਓ ਜੀ। ਯਾਨੀ ਪੌਣਾ ਮਰਲਾ, ਓਏ ਹੁਣ ਤੇ ਮਰਲਾ, ਜੱਫੀ ਚਲੋ ਲਿਆਓ, ਲੈ ਐਡਵਾਂਸ ਦੇ, ਮੁਬਾਰਕ ਹੋ ਜੀ, ਮੁਬਾਰਕ ਆ, ਰੱਖੋ ਗੱਡੀ ਲੱਗ ਗਈ, ਮੁਬਾਰਕ ਹੋ ਜੀ। ਲਓ ਭਾਜੀ ਉੱਥੇ 10 ਲੱਖ ਰੁਪਏ ਮਰਲਾ ਜਗ੍ਹਾ ਵਾ, ਹਾਂਜੀ, ਤੁਹਾਨੂੰ ਮੈਂ 8 ਲੱਖ 'ਚ ਲੈ ਕੇ ਦਿਆਂਗਾ, ਪੌਣਾ ਮਰਲਾ ਬਣ ਗਈ 6 ਲੱਖ ਦੀ, ਹਾਂਜੀ, ਇਹ 8 ਲੱਖ ਰੁਪਏ ਮਰਲਾ ਹੋਵੇ, 6 ਲੱਖ ਦੀ ਬਣ ਗਈ, ਲਿਆਓ 6 ਲੱਖ, ਬਿਆਨਾ ਦਿਓ, ਬਾਕੀ ਰਜਿਸਟਰੀ ਤੇ ਕਰਨਾ।
भाई कले ने अल्लाह भाई ओ मेरे लाया ते दो करके जगह खुली कर अब्बा जी कले है तेरे जगह मेहनी की करनी कले ने किसा चिट्टे रंग दा बसीठ है तू ओदों दे अब्बा जी कले है तेरे यार ना खिजो ना खपो यार मेरी गल सुनो ना खपो ना मनो खपो अद्दा मरला दी एक दुकान छोटी पई आ एक मेरे दोस्त दी ओ लै देना मैं बस यार मैं तानू आसानी कर देना मेरा दिमाग मेरा भी जेड़ा ना खराब हो हां जी हां जी ਮੰਨੂ 7 ਫੁੱਟ ਦੀ ਜਗ੍ਹਾ ਚਾਹੀਦੀ ਕਿੰਨੀ 7 ਫੁੱਟ ਦੀ ਜਿਹਦੇ ਜਿਹਦੇ ਚ ਮੰਜੀ ਆ ਜਾਵੇ ਬਸ ਅੱਬਾ ਜੀ ਦੀ ਹਾਂਜੀ ਇਹ ਅੱਬਾ ਜੀ ਇਹਦੇ ਤੋਂ ਵੀ ਛੋਟੇ ਆ ਤੁਹਾਡੇ 7 ਫੁੱਟ 7 ਫੁੱਟ ਜਗ੍ਹਾ ਚਾਹੀਦੀ ਹਾਂ ਅੱਬਾ ਜੀ ਨੇ ਕਿਤੇ ਖਲੋ ਕੇ ਸੌਣਾ ਵਾ ਤੇ 7 ਫੁੱਟ ਇਹਨੂੰ ਚਾਹ ਬਣਾ ਕਰ ਇੱਕ ਅੱਲਾ ਬਣਾਈ ਇਹਦੀ ਵਾ खड़े होके गल कर लो मेरे ख्याल थोड़ा अदब काफी कर आया नु उत्ते बैन ले तुसी लाहौरों फैसलाबाद प्रॉपर्टी दे चक्कर च आए 7 फुट जगह लैन 7 फुट ते की तुक बंदा यार उन्होंने की थी बेसिकली वसीयत मन्नो की के जिथे मैं शेयर इट करा ना ते ओथों ही जदों मैं अल्लाह नु प्यारा होवां ते ओसी मंजी समेत ओसी जगह ते मेरी तदफीन हो जाए कब्र बन जाए हां साडे नु अल्लाह नु प्यारे हो चुके शुरू तो भाजी ने कहा ग्रेवयार्ड ग्रेवयार्ड पार्क भी चाहिए किसम का ठोड कराया सत फुट अगो भी गारा लेके आई रहा निकल नहीं निकल गया छड़ भी मारी मजाक ना डा यार अगे राह डड्डू पै गए हिसाब किताब ला लेना इन्हों समझा कुछ ओनू समझा कुर्सियां परे करा दांगे ना बाबे दी पौने जुटी इत्थे अपना काम कर सकदे जगह थोड़ी आ तू लिटना मैं इत्थे मैं फटा ही लाना सब्जी दा इत्थे गाहक नहीं आउणा साइड ते आ अगे बड़ा कितें लाइना लगियां वा हाले इत्थे आपां लाता सब्जी दा फटा हाले आ ਇੱਥੇ ਤੈਨੂੰ ਆਪਾਂ ਦੇ ਕੁਰਸੀਆਂ ਚਕਾ ਕੇ ਸਾਈਕਲਾਂ ਦੀ ਦੁਕਾਨ ਤੇ ਬਾਬਾ ਬਾਬਾ ਪੁਰਬਾਸ਼ ਓਏ ਕੁਰਸੀਆਂ ਚਕਾਈ ਜਾਣਾ ਮੇਰੇ ਕੋਲ ਆਪਣੀਆਂ ਆੜਤੀਆਂ ਨਾ ਚਕਾ ਲਈ ਓ ਬਾਬਾ ਜੀ ਨਾ 2 ਮਿੰਟ ਚੁੱਪ ਕਰੋ ਤੇ ਇੱਥੇ ਮੇਰੇ ਸੁਣ ਗੱਲ ਇੱਥੇ ਤੈਨੂੰ ਲਵਾ ਦੇਣਾ ਬਰਫ ਵਾਲਾ ਫੱਟਾ ਉਹ ਜਾਨੀ ਦਾ ਫੱਟਾ ਤਾਂ ਗਿਆ ਤੇ ਪੁਰਬਾਸ਼ ਬਰਫ ਵਾਲਾ ਫੱਟਾ ਉਹਨੇ ਤੈਨੂੰ ਪਾ ਦੇਣਾ ਆ ਉਹਦੇ ਥੱਲੇ ਵੜਿਆਰੀ ਚੁੱਪ ਕਰਕੇ ਬਾਬਾ ਜੀ ਇੱਕ ਮਿੰਟ ਚੁੱਪ ਕਰਿਓ ਬਾਬਾ ਤੂੰ ਤਾਂ ਚੁੱਪ ਕਰ ਘੋੜੇ ਨੂੰ ਲੂਣ ਦਿੱਤਾ ਹੁੰਦਾ ਆਵਾਜ਼ ਆ ਚੁੱਕ ਜਾ ਹੈਲੋ ਪਰ ਚੱਲ ਜਾ ਬੀਠੇ ਆ ਜੇ ਫਿੱਟੇ ਮੂੰਹ ਕੈਸਾ ਸਰਵੇ ਕਰਨਾ ਵਾ ਉਹ ਬਹਿ ਜਾ ਮਸਕੀਨਾਂ ਦੇ ਨਸੀਮ ਸਾਦਕ ਕੀ ਗੱਲ ਹੋਈ ਹੈ ਤੈਨੂੰ ਉਹ ਸਰਵੇ ਕਰਨਾ ਇੱਥੇ ਉਹ ਠਹਿਰ ਜਾ ਉਹ ਚੋਕਾ ਖਾਲ ਬਾਬਾ ਉਹ ਪਰ ਚੱਲ ਜਾ ਮੈਂ ਤੇਰੇ ਜਾ ਚਲੇਗਾ ਮੇਰੇ ਕੋਲ ਚਪੇੜਾ ਖਾਵੀਂ ਮੈਂ ਸਿਰ ਤੇ ਬਹਿ ਕੇ ਕੀਸੀ ਲੈ ਲੈਣੀ ਦਫਾ ਜਾ ਓਏ ਓਏ ਉਹ ਫਿੱਟੇ ਮੂੰਹ ਓਏ ਆ ਪਰ ਹੋ ਜਾ ਕੈਸਾ ਫਿੱਟੇ ਮੂੰਹ ਓਏ ਓਏ ਉਹ ਲੱਖ ਦੀ ਉਹ ਦਰਦੀ ਓਏ ਓਏ ਫੱਟੇ ਦੇ ਥੱਲੇ ਆ ਗਿਆ ਜੇ ਇਹ ਕਿੱਥੇ ਆ
अपनी दुकानदारी नहीं सामी गई तू लेके परा हो जाए खबर की जेड़ा अपनी दुकानदारी की हिफाजत नहीं कर सकिया उन्हें होर की करना लख लाने तो की गल बह के गाँव नहीं होंगे तू तो डिवोर्स तो बाद समान चुकन आ गया मैं दे किक मारी दो बारी इतों नहीं लंघ गई यानी सानू हा फटा चुका इतने बह ओ यार ता जी आ चुकाओ केड़ा हा जेड़ा मैं ना तुहानू सिर्फ तरस खा के माड़ी जी जगह दित्ती है समझ आई मेरे ना बकवास ना करनी बहुती आ ला चलो यार जानी पर हाथ पवा यार चुको ओए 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 पूरे आ अरे चख लो सब्जी ला ला इन असि नहीं रखना यह साडे वारे का नहीं इन तू अपने काबू च रख अड्डा ला ला एन तू नहीं आना साडा काम खराब नहीं करना सिर्फ इस तो यार हालात माड़े आ मुल्क चल तू कोई बच्चा का रिजक कमा लेगा ठीक है इन रख ला उ चल ला बस जगह साड़ी जगह ला तो कुर्सी चुक चल बाबा कुर्सी नहीं चुकनी कुर्सी तो परे परे ताड़ी है इधर आ मैं रोड़ा रखता ठीक है36,000 अगे नहीं बदना इतने खलोते मारो जुगता मार जंग लड़नी अल्फाज एक बंदे नु कहंदा लम्मे पै वही मैं तेरे नाल मुंह ते गल करनी आ जानी साहब फिल्म वाली कुड़ी कवे ना इस ग्राउंड में कोई मर्द नहीं है सब तो पहले इधर बाबा धौन थले सुटदा यार ऐ कैसा बसीठ आदमी एडा छोटा करदा वे लो खलोता ते थल्लों कटा उड्डिया ए जानी साहब फिल्म वाली कुड़ी कवे ना इस ग्राउंड में कोई मर्द नहीं है ते सब तो पहले इधर बाबा धौन थले सुटदा यार आ जानी दा बाबा देख लो जी आ बाबा जेड़ा इन्हें पहला रोजा रखिया एदा रंग उड गया खलोते एदा लगन दे इंडिया दी फिल्मां च नहीं आंदा एक मोटरसाइकिल हुंदा एक लाल डब्बा लगा टेंशन नहीं लैनी हसना खेडना शुक्र देर ते गल नहीं लैनी ठीक है तू इत आ कोई ऐसा रौला नहीं तो तेरा जेड़ा तेरे नसीबा का रिज़्क होएगा तेनू मिलेगा ठीक है स्टार है तेरा हां जी हां जी भाई दी इज्जत करनी कदर करनी है ठीक है तू साडा भरा कोई नहीं हां जी ऐ चाचा भाई दी इज्जत करनी शुगली आ कहते सी शुगर मेरा लाईदा वा ठीक है ठीक है जानी खा मैं ता ओ परले दे हक च नहीं बंदा है ही मुनाफिक है ठीक है आ जेड़ा मस्कीन आदमी गरीब है इने दोनों कड्डो वार गया पकड़
ਪਲਾਸਟਿਕ ਦੀ ਬੋਤਲ ਨੂੰ ਸੇਕ ਲੱਗ ਗਿਆ ਹਾਂ ਕਰਕੇ ਹੋ ਗਈ ਬਹਿ ਜਾ ਇੱਥੇ ਮਹੱਲੇਦਾਰ ਸ਼ੁਗਰ ਮੇਲਾ ਜਿੱਦਾਂ ਮਰਜ਼ੀ ਕਰਦੇ ਓਏ ਸ਼ੁਗਰ ਮੇਲਾ ਕਰਦੇ ਇਹਨਾਂ ਨੂੰ ਅੱਡਾ ਲਾਉਣ ਦੇਣਾ ਜਿਹੜੇ ਇਹਨਾਂ ਦੇ ਨਸੀਬਾਂ ਚ ਹੋਏਗਾ ਠੀਕ ਹੈ ਇਨਸ਼ਾਅੱਲਾ ਜੇ ਲੈ ਜਾਣ ਤੇ ਗੱਲ ਕਰੀ ਠੀਕ ਹੈ।